ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ। ਪ੍ਰੋਗਰਾਮ ਮਨ ਕੀ ਬਾਤ ਜਾ ਰਹੀ ਹੈ। ਸਿੱਧੂ ਲਈ ਦਾਰ ਭੇੜਨ ਵਾਲਿਆਂ ਵੱਲੋਂ ਮਜੀਠੀਆ ਸਵਾਗਤ। ਭਾਈ ਦਾਰ ਭੇੜਨੇ ਤੁਹਾਡੇ ਹੈਗੇ ਨੇ ਠੀਕ, ਪਰ ਮਜੀਠੀਆ ਬੰਦਾ ਕੋਡੀ ਤਾਂ ਨਹੀਂ ਹੈਗਾ, ਤੇ ਇਸ ਦਬਾਅ ਤੁਹਾਡਾ ਵੀ ਲਿਆ ਹੀ ਹੋਇਆ। ਤੁਸੀਂ ਨਾ ਅੰਨਿਆਂ ਚੁਕਾਣੇ ਰਾਜ ਚੁਣਦੇ ਪਏ ਹੋ, ਤੇ ਮੈਨੂੰ ਮਿਲ ਲਿਆ ਜੀ, ਮੈਂ ਤੁਹਾਨੂੰ ਸੈਣੀਆਂ ਗੱਲਾਂ ਸਮਝਾ ਦਿਆਂਗਾ। ਅਕਾਲੀ ਦਲ ਨੇ ਜ਼ਿਲ੍ਹਾ ਗੁਰਦਾਸਪੁਰ ਤੋਂ ਕਦੇ ਮੈਂ ਲੜਨ ਨਹੀਂ ਦਿੱਤੀ ਟਿਕਟ, ਖਾਲੀ ਹਾਈ ਕੋਰਟ ਤੇ ਰਹਿਣਾ ਕਿ ਟਿਕਟ ਦੇਣੀ, ਅਕਲੋਂ ਜੋ ਖਾਲੀ ਸੋ ਅਕਾਲੀ ਪਾਈ ਜਾਣੀ ਹੈ। ਅੱਗੇ ਲਿਖਿਆ ਭਾਜਪਾ ਨੇ ਦੇਸ਼ ਵੰਡੀਆਂ ਪਾਈਆਂ, ਝੂਟਾ ਲਾਇਆ ਤਾਂ ਕੀਤੀ ਨਾ ਲੱਖ ਰੁਪਏ ਦੀ ਗੱਲ, ਤੇ ਇਹ ਤਾਂ ਵਿਚਾਰੇ ਹੁਣ ਆਪ ਹੀ ਵੰਡੇ ਜਾਣੇ ਨੇ। ਤੇ ਭਾਈ ਜਸਵੀਰ ਸਿੰਘ ਨੇ ਕਿਹਾ ਕਿ ਸੀ ਜੇ ਲੜਾਇਆ ਖੋਤੇ ਹੋਣ ਨਾ, ਉਹਨਾਂ ਦਾ ਆਪੇ ਹੀ ਰੱਬ ਸਤਿਆਸ ਕਰਨ ਦਾ ਸੋਚਿਆ ਨਾ ਕਰੋ। ਅੱਗੇ ਆ ਗਿਆ ਜੀ ਕਾਂਗਰਸ ਤੋਂ ਇਮਾਨਦਾਰ ਸ਼ਹੀਦ ਦੀ ਉਮੀਦ ਕਰਾਂ ਬਿਵਾਇਨ ਅੱਛੀ ਮਾਚੀ, ਮੈਂ ਤਾਂ ਆਪ ਹੀ ਖੋਤਾ ਤੇ ਇਹ ਜੀ ਖੋਤੀਆਂ ਗੱਲਾਂ ਕਰੇਗਾ। ਆਤਮ ਨਿਰਭਰ ਭਾਰਤ ਦੇ ਵਿਕਾਸ ਦਾ ਬਜਟ ਇਹ ਬਜਟ ਰੱਖੇ ਆਤਮ ਨਿਰਭਰ ਭਾਰਤ, ਸ਼ੇਖਾਵਤ ਆਈ ਮੈਂ ਨਾਲ ਖੋਤਾ, ਇਹਨੂੰ ਕੀ ਪਤਾ। ਇਹ ਵੇਖੋ ਆਪ ਦੇ ਮੂਰਖ ਬੰਦੇ ਸੈਲਫੀਆਂ ਕੀ ਜਾਂਦੇ ਪਏ ਨੇ ਵੀ ਤੁਸੀਂ ਗੁੜੀ ਲੱਭਣੀ ਆਪਣੇ ਵਾਸਤੇ, ਸ਼ਕਲਾਂ ਹੀ ਲੱਗਦੇ ਲੁੱਚੇ ਲਫੰਗੇ ਨਾ ਹੋਣ ਤਾਂ, ਪੈਸੇ ਖਾਧੇ ਨੇ ਤੇ ਆਪਣਾ ਪੈਗ ਸ਼ੈਗ ਲੱਗਾ ਹੋਣਾ ਤਾਂ ਕੇਜਰੀਵਾਲ ਨੂੰ ਐਕ ਲਵਾ ਦੇ ਖੋਤੇ ਨੂੰ। ਅੱਗੇ ਲਿਖਿਆ ਚੋਣਾਂ ਚ ਗੁੰਜਨ ਲੱਗਾ ਨਜਾਇਜ਼ ਖੰਡ ਦਾ ਮੁੱਦਾ, ਬਸ ਹੋਰ ਤੁਹਾਡੇ ਪਹਿਲੇ ਕੁਛ ਨੀ ਹੈਗਾ, ਪੁੱਠੀਆਂ ਪੁੱਠੀਆਂ ਮਾਰਿਆ ਕਰੋ, ਤੁਸੀਂ ਤਾਂ ਆਪ ਖੋਤੇ ਹੈਗੇ ਸਾਰੇ। ਸਿਆਸਤ ਦੇ ਰੰਗ ਸਿਆਸਤ ਸੀ ਵਿਰੋਧੀ ਕਾਂਗਰਸ ਹੋ ਇਕਜੁੱਟ, ਸਦੀਕ ਵੀ ਖੋਤਾ ਹੀ ਹੈ, ਪੀਂਦਾ ਹੈ ਪੈਗ ਸ਼ੈਗ ਲਾਉਂਦਾ ਹੈ, ਦੌਰਾਨ ਗੁਰੂਵਾਰ ਮੈਂ ਕੁਝ ਨੀ ਕਹਿਣਾ। ਤੇ ਬਾਕੀ ਅੱਗੇ ਆ ਗਿਆ ਕਰਨਾਟਕ ਇਜਾਬ ਤੇ ਪਾਬੰਦੀ ਬਾਅਦ ਸਥਿਤੀ ਤਣਾਅਪੂਰਨ, ਪਾਬੰਦੀਆਂ ਨਾਲ ਗੱਲ ਨਹੀਂ ਬਣਨੀ, ਗੱਲਬਾਤ ਨਾਲ ਗੱਲ ਬਣਨੀ ਹੈ। ਮੈਂ ਸਾਰੇ ਭੈਣ ਭਰਾ ਸਮਝਾ ਕੇ ਨਾ ਭਾਰਤ ਹੀ ਕਰ ਦੇਣਾ, ਜਿੱਦਣ ਮੋਦੀ ਦੀ ਹਕੂਮਤ ਉਤਰੀ ਨਾ ਤੇ ਜਾਂ ਸਿਆਸੀ ਤੌਰ ਤੇ ਮਰ ਗਿਆ ਤੇ ਆਪਾਂ ਸਾਰੇ ਦੇਸ਼ ਦੀਵਾਲੀ ਬਣਾਉਣੀ ਬੜੇ ਹਾਈ ਲੈਵਲ ਤੇ, ਤੇ ਉਹ ਲਾਈਵ ਕਰ ਦੇਣਾ ਪ੍ਰੋਗਰਾਮ। ਤੇ ਅੱਗੇ ਆ ਗਿਆ ਜੀ ਜਿਹੜਾ ਪੇਜ ਨਹੀਂ ਜਿਹੜਾ ਖੋਲ ਲੈਣਾ ਤਾਂ ਕਿ ਕੋਈ ਅੱਖਰ ਰਹਿ ਨਾ ਜਾਏ, ਕਿਉਂਕਿ ਟ੍ਰਿਬਿਊਨ ਬੜੀ ਕੀਮਤੀ ਅਖਬਾਰ ਜੇ। ਪੰਜਾਬ ਦੇ ਨਵੇਂ ਤਜਰਬਿਆਂ ਤੋਂ ਭਾਰਤ ਘਬਰਾਉਣ ਵਾਲਾ ਨਹੀਂ, ਪਾਕਿਸਤਾਨ ਫਿਰ ਕੀਤੀ ਹੈ ਨਾ ਵੈਰ ਵਿਰੋਧ ਵਾਲੀ ਗੱਲ, ਸਾਰੇ ਭੈਣ ਭਰਾ ਨੇ ਅਜੇ ਪੁੱਠੀਆਂ ਨਾਮ ਮੈਂ ਕਰੀਏ ਬੋਲੋ ਦੋ ਥੱਪੜ ਲਿਖਾ ਲਿਓ ਮੇਰੇ ਕੋਲੋਂ। ਤੇ ਅੱਗੇ ਆ ਗਿਆ ਜੀ ਮੋਦੀ ਨੇ ਸਰਸਵਤੀ ਪੂਜਾ ਦੀਆਂ, ਤੂੰ ਪੂਜਾ ਕਰ ਲੈ, ਵਧਾਈਆਂ ਦੇ ਲੈ, ਤੂੰ ਸਿਆਸੀ ਤੌਰ ਤੇ ਮਰ ਚੁੱਕਾ ਹੋਇਆ ਹੈ, ਖੋਤਾ ਹੀ ਹੈ। ਨਿਊਯਾਰਕ ਚ ਮਹਾਤਮਾ ਗਾਂਧੀ ਦੇ ਬੋਧੀ ਭਾਣ ਤੋੜ, ਭਾਈ ਕਿਸੇ ਦੇ ਬੋਧ ਨੂੰ ਨਾ ਤੋੜਿਆ ਕਰੋ, ਬਾਕੀ ਮਹਾਤਮਾ ਗਾਂਧੀ ਬੰਦਾ ਫਿਰਕਾ ਪ੍ਰਸਤ ਸੀਗਾ, ਇਹਨੇ ਸਿੱਖਾਂ ਨਾਲ ਵੀ ਧਰੋਹ ਕਮਾਇਆ, ਮੁਸਲਮਾਨਾਂ ਨਾਲ ਵੀ, ਬੰਦਾ ਇੱਕ ਨੰਬਰ ਦਾ ਯਬਲ ਸੀ, ਇਹ ਰਾਸ਼ਟਰ ਪਤਾ ਨਹੀਂ, ਇਹ ਰਾਸ਼ਟਰ ਧਰੋਹੀ ਹੈ। ਤੇ ਅੱਗੇ ਬਾਕੀ ਮੈਂ ਦੱਸ ਦਿੰਦਾ ਤੁਹਾਨੂੰ, ਕਾਂਗਰਸੀਆਂ ਨੂੰ ਜਿੱਦਾਂ ਮੰਤਰ ਦੇਣਗੇ ਰਾਹੁਲ, ਜੇ ਆਪ ਹੀ ਹਾਰਿਆ ਨੇ ਜਿੱਦਾਂ ਮੰਤਰ ਕੀ ਦੇਣਾ ਹੈ, ਇਸ ਕਰਕੇ ਮੈਨੂੰ ਮਿਲ ਲਵੇ, ਏਡਾ ਸਿਆਣਾ ਨਹੀਂ ਬੰਦਾ ਹੈਗਾ। ਤੇ ਅੱਗੇ ਹੈਗਾ ਲੈਂਟਰ ਡਿੱਗਣ ਨਾਲ ਮਜ਼ਦੂਰ ਤੇ 11 ਮੱਝਾਂ ਮਰੀਆਂ, ਬੜਾ ਅਫਸੋਸ ਏ, ਜਿੱਥੇ ਵੀ ਇਹ ਹੈ ਮੈਂ ਮਹਿਸੂਸ ਕਰ ਜ਼ਰੂਰ ਜਾਵਾਂਗਾ, ਉਹ ਕੋਈ ਨਾ ਕੋਈ ਦੇ ਕੇ ਵੀ ਆਵਾਂਗਾ। ਸੰਯੁਕਤ ਕਿਸਾਨ ਮੋਰਚੇ ਦੇ ਚੋਣ ਪ੍ਰਚਾਰ ਲਈ ਔਰਤਾਂ ਵੀ ਕਿਰਾਇਆ ਕਿਤੇ ਕਿਰਾਇਆ, ਕਿਸਾਨ ਵੀ ਕਿਰਾਇਆ, ਉਹ ਮਿੰਟ ਲੋਕ ਆ ਹੀ ਬੈਠਿਆ ਕਰੋ ਤੇ ਨਾ ਐਵੇਂ ਲੋਕਾਂ ਟਾਈਮ ਖਰਾਬ ਕਰਿਆ ਕਰੋ। ਸਕੂਲ ਖੁਲਵਾਉਣ ਲਈ ਡਟੇ ਕਿਸਾਨ ਦੇ ਅਧਿਆਪਕ, ਇਹ ਡਟਣ ਡੁੱਟਣ ਦਾ ਕੋਈ ਫਾਇਦਾ ਨਹੀਂ, ਮੇਰੇ ਨਾਲ ਗੱਲ ਕਰ ਲਓ, ਆਪਾਂ ਸਿੱਧੇ ਚੈਨਲ ਸਾਨੂੰ ਮੇਰੇ ਖੁਲਵਾ ਦੇਣੇ ਨੇ ਤੇ ਪਾਰਟੀ ਸ਼ਾਪੀ ਸ਼ੁਰੂ ਰਹਿਣ ਦਿਓ, ਰੋਚਾ ਬਣੀ ਮੇਰੇ ਘਰੋਂ ਪੀ ਲਿਓ। ਮੀਂਹ ਨਾਲ ਖਰਾਬ ਆਲੂਆਂ ਦੀ ਫਸਲ ਦੀ ਗਿਰਦਵਾਰੀ ਸ਼ੁਰੂ, ਇਹ ਸਿਆਣੀ ਗੱਲ ਕਰਨੀ ਚਾਹੀਦੀ ਹੈ, ਕਿਉਂਕਿ ਮੇਰੀ ਹੈਲਪ ਦੀ ਲੋੜ ਤੇ ਮੈਂ ਆ ਜਾਂਦਾ। ਲੁਧਿਆਣਾ 14 ਹਲਕਿਆਂ 75 ਉਮੀਦਵਾਰ, ਵਾਹ ਵਾਹ ਵਾਹ, ਬਸ ਪੈਸੇ ਲੁੱਟਣ ਤੱਕ ਤਰੀਕਾ ਹੈਗਾ। ਆਜ਼ਾਦ ਉਮੀਦਵਾਰਾਂ ਨੂੰ ਇਹ ਚੋਣ ਨਿਸ਼ਾਨ ਮਿਲੇ, ਚੋਣ ਕਮਿਸ਼ਨ ਨੇ ਉਮੀਦਵਾਰਾਂ ਨੂੰ ਹੱਥ ਵਾਲਾ ਗੱਡਾ ਕਈ ਦੇ ਵਰਚਾ, ਚਲੋ ਬੁਝਦਾ ਨਿਸ਼ਾਨ ਤੋਂ ਕੀ ਲੈਣਾ, ਕੰਮ ਕਰਨ ਵਾਲੇ ਬਣੋ, ਜਿਹਨੇ ਕੰਮ ਕਰਨਾ ਨਾ ਮੇਰਾ ਉਦੋਂ ਹੀ ਕਰ ਦੇਣਾ। DSP ਖਿਲਾਫ਼ ਚੋਣ ਕਮਿਸ਼ਨ ਕੋਲ ਪੁੱਜਾ ਸ਼ਿਵ ਸੈਨਾ ਦਾ, ਸ਼ਿਵ ਸੈਨਾ ਦਾ ਆਪ ਹੀ ਖੋਤੀ ਹੈ, ਇਹਨਾਂ ਨੇ ਕੀ ਕਿਸੇ ਸ਼ਿਕਾਇਤ ਕਰਨੀ ਹੈ, ਕਿਉਂਕਿ DSP ਗੁੱਸੇ ਹੋਣਾ ਬਰਦਾਸ਼ਤ ਹੋਇਆ ਨਹੀਂ ਹੋਣਾ, ਤੇ ਸ਼ਿਵ ਸੈਨਾ ਰਲ ਗਈ ਹੈ ਵਾਰੀਆਂ ਨਾਲ, ਉਹ ਵੀ ਖੋਤੇ ਮੇਰੇ ਵੀ ਖੋਤੇ। ਤੇ ਚੋਣਾਂ ਦੇ ਰੰਗ ਚੁੱਲ੍ਹੇ ਚੌਂਕਿਆਂ ਤੇ ਪਹੁੰਚ ਕੇ ਸਿਆਸੀ ਰੋਟੀਆਂ ਸੇਕਣ ਅੱਗੇ, ਖਾਓ ਖਸਮਾਂ ਨੂੰ, ਇਹ ਲੋਕਾਂ ਦੀਆਂ ਜਨਾਣੀਆਂ ਵੇਖਣਾ ਜਾਇਆ ਕਰੋ, ਖੋਤਿਓ ਆਪਣੇ ਘਰ ਬੈਠ ਕੇ ਆਪਣੀਆਂ ਜਨਾਣੀਆਂ ਵੇਖ ਲਓ। ਪਸੰਦ ਦੇ ਨਿਸ਼ਾਨ ਮਤਲਬ ਯਾਦ, ਵਾਹ ਵਾਹ, ਸਿਰ ਚੋਣ ਨਿਸ਼ਾਨ ਦੀ ਪਸੰਦੀ ਚਾਹੀਦੀ ਹੈ, ਕੰਮ ਕੱਖ ਨਹੀਂ ਕਰਨਾ, ਸਭ ਯੱਬਲ ਕਾਤੇ, ਸਭ ਮੇਰੇ ਕੋਲ ਥੱਪੜ ਖਾਣਗੇ। ਮੈਂ ਨਾ ਵੱਡਾ ਪਿਓ ਹਾਂ, ਥੱਪੜ ਲਾ ਵੀ ਸਕਣਾ, ਬਲੋ ਵੀ ਸਕਣਾ, ਬਾਅਦ ਮੈਂ ਕਹਿਣਾ ਕਾਕਾ ਉੱਠ ਉੱਠ ਚਾਹ ਪੀ ਲੈ, ਦੁੱਧ ਪੀਣੇ ਦੁੱਧ ਪੀ ਲੈ। ਤੇ ਮੇਰਾ ਖਿਆਲ ਮੈਂ ਕਾਫ਼ੀ ਸਮੀਖਿਆ ਕਰਤੀ ਹੈ, ਮੈਂ ਕਹਿੰਦਾ ਉਹ ਅੱਖਰ ਰਹਿਣਾ ਬੈਬਡਰ ਨੂੰ ਵਾਹ ਬੜੀ ਕੀਤੀ, ਮੈਨੂੰ ਜੇ ਕਹਿਣਾ ਭਲਾ ਹੋਵੇ ਬੰਦੇ ਦਾ, ਕਹਿੰਦਾ ਅਸੀਂ 2.5 ਘੰਟੇ ਚਾਹੀਦੇ ਬੜਾ ਦਿਮਾਂ ਦਾ ਲੱਗਦਾ 2.5 ਘੰਟੇ ਪਏ। ਹਾਂ ਅੱਗੇ ਹੋਰ ਖਬਰਾਂ ਜੀ ਆ ਰਹੀ ਹੈ, ਇਹ ਆ ਗਿਆ ਜੀ ਤੇ
हां चलो ते मेरा ख्याल है काफी होगी समीक्षा ते और देख लेना कोई जो खबर है ना जाए। हां नुकसानियां फसलां जायदाद दे सरकार आप उम्मीदवार आप कहना देवे सर वोटा ना खड़े बोलता पे बंदा यह बड़ी है संयुक्त समाज मोर्चे उम्मीदवार पर समर्थन समर्थन दे रहे हो सारे खोते हो घर बह जाओ किसान तो है ही बड़े क्रैक ने क्योंकि इन्होंने ना बहुत नुकसान किया कौम का भी पंजाब का भी देश का भी इकानमी का इन इलाकों में कोई वोट ना दो ढिलों के आगे प्रचार करी चलो भाई मैं कि लैना पंजाब के भविख का फैसला करेंगे चोना संधु तेरे बारे मैं जानता कुछ नहीं मैं कुछ नहीं कहना तेरे बारे कामा घाटा मारू कमेटी की मीटिंग मैनू भी सद लिया कुछ सियाणी मत दे देंगे थानू इतिहासक इमारतों दोटो की नुमाइश लगी है ये लुधियाने लगी है तो मैं देखावगा शाही मां पंजाब ने किया नुमाइश का उदघाटन बाकी भी जिन्हें शामिल ने ना विद्वान अपने ना सिंह ही नहीं लाते वे बनी फिर कम्युनिस्ट तुम घर जाकर उन्हें समझाना पैना थोड़ा गुरबाणी जुड़ जाओ सियाने बन जाओ गल उचिया कर दो पर जीवन थोड़ा ठीक ठीक ही है कोर्ट की अग चल रीत बटू विचार चल मैं की लैना चोणों दौरान कांग्रेस का विरोध करेंगे पेंशनर थोड़े पर लिया की है अगे है आप बेरोजगारी खत्म करेगी जी आप बेरोजगार उन्हें खत्म करनी है सब खोते पैसे खाधे अपना केजरीवाल को केजरी भइये बड़े चंगे होंगे ने पंजाब बड़ा कुछ किया पर जरा कह रहे केजरी भइया बड़ा खोता है मैं भइया कहता इन कट के बहार मारो पंजाब चो ए बहुत क्रैक जहा बंदा केजरीवाल वड्डी गिनती च नौजवान भाजपा शामिल क्योंकि पैसे चढ़ गए होंगे राती शराब पीनी होगी तो मुर्गे पाड़ने होंगे तो इस दौरान इन्हें खोते नहीं करना चो कहते दे देने सारे बच गिरी हो मेरे को कांग्रेसी उम्मीदवार सियासी विरोधियों से वरिया भाई वरन वरना काम छड़ दिया करो चन्नी को मत लड़ो काम करया करो वरना कख नहीं बनना मीह थोड़ा वरदा पिया कांग्रेसी उम्मीदवार वालों चोम चा उदघाटन चलो उदघाटन चंगा हों बस चाहना कि चीज खा लिया करो ज्यादा खर्चा करने की लड़ नहीं हैगी भाजपा ट्रांसपोर्टर सैल का जिला प्रधान चुनिया गया चल मैं की लैना गांजे सने तीन सने काबू जो गुरबाणी पढ़ावगा ना तुम गांजा छड़ गया ना तुम मैं चाह पानी पिया के तुरा सार देना केंद्रीय योजनावां लागू करन च पंजाब सरकार सफल एदी यबलियां मारन की आदत चन्नी वर्गा मुख्यमंत्री होते यबली मार तुम खोते समझ नहीं आती राजा गिल की माता से पुतनी वर चुनाव प्रचार चलो भैनों प्रचार तो करना ही चाहिए तो भैनों जो मेरे को सहयोग की लड़ हो पर रल के कोई गीत शीत गा लिया करा हिरण समेत औरत गिरफ्तार औरत ही हिरण खादी ने यह सारी जगीर कौन दौ हाँ वह हिरण बड़ी खुश हो खाती है बादलों दौ ये हिरण के शकीन ने चुन चलो सर ये हो गया मेरा ख्याल अच्छ इन्ना काफी है ना कहो सुरजीत सिंह कर ली अपना चुनाव गल कर रब की गल भी कर ली है हम मैं थोड़ा जाके वक्री वीडियो बना लगा रब बारे।